हेलो। हाँ जी, मेरी गल अपने हरमनजीत सिंह बाजवा वीर ना हो रही है? हरप्रीत हाँ जी, हाँ जी भाजी, बिल्कुल जी, सिंह महू बोल रहे हैं मेरे, की हाल चाल ने चढ़दी कला चो? वधिया भाजी, वधिया चढ़दी कला भाजी। अच्छा बाजवा यार, मैं गल कंफर्म करनी सी। पिछले दिनों विच ना मेरी भगत सिंह दुआबी, अपना पत्रकार जेड़ा आ चंडीगढ़ तो, अच्छा जी, उन्हां नाल गलबात चल रही सी किसी मुद्दे ते। ते उन्हां ने ओहदे अच्छा विच जी, जिक्र कीता, कहिंदे वी मेरे बच्चियां दी जिहड़ी लोकेशन आ जिहड़ा बाजवा आ इहने दित्ती है। अच्छा जी, मैं उस तरह मेरे मन दे विच आ रहा यार, दुश्मनी दा भी जे मान लो तुहाडा दुश्मनी है जां विचारक मतभेद, ओहदा भी इक म्यार ते रखो यार। मान लो नहीं पाजी, एक एक भगत एक बार बाजवा सिंह, मेरी गल माड़ी सुन हाँ लो जी, यार। पता की चक्कर आ, देखो हाँ जी, हाँ तेरी जी, मेरी नहीं बनती, तू मेरे हाँ जी, हाँ बच्चियां जी, दीयां लोकेशनां देवें, ठीक है, हाँ जी, इहनूं आपां की कहांगे फिर? तो असीं वजीर खां दा तां साडे विच फर्क ही रह गया। वजीर खां दी बिल्कुल जी, बिल्कुल, दुश्मनी मान लो गुरु गोबिंद सिंह दे नाल है, ते ओह हाँ जी, साहिबजादियां तों बदला लै रहा आ। ते हाँ जी, जदों हाँ जी, असीं सरहंद फतेह कीती है, असीं हाँ वजीर जी, खां नूं चपड़चिड़ी दे मैदान दे विच घोड़िया मगर पा पा के घड़ीसिया, उहनूं मौत दी सजा दित्ती है, पर ओहदे हाँ जी, हाँ परिवार जी, दे बच्चियां नूं कुछ नहीं किया। इखलाक हाँ, अपना आ बिल्कुल, होना चाहिदा है। और मैनूं यार इस गल दा दुख लगा। मान लो भगत सिंह दुआबी पिछले लंबे समय तो अमृतपाल दे खिलाफ चलदा पिया, ठीक है, ओहदा अपना हाँ जी, निजी हाँ जी, विचार है यार। मान लो हाँ ओहदी जी, मेरे नाल नहीं बनदी, थोड़े नाल नहीं बनदी, एक निजी विचार है, पर ओहदे हाँ जी, बच्चियां हाँ दी जी, यार लोकेशन शेयर करनी, एक किड्डी कुछ आण भला काम है, एक किड्डी करतूत कीती यार तुसीं। हाँ जी, हाँ जी, हुण मैं अपनी गल रखा जी। हाँ जी पहला नंबर ते मैनूं जित्थे तक लगदा है कि भगत सिंह दुआबी जिहड़ा है ना, जिहड़ा है अपना नकली नाम दस रहा, इहनूं हाँ दिमागी इलाज दी लोड़ आ, ठीक है ना। ते मेरा इहदे नाल कोई लेना देना, ठीक है ना, इहदे नाल मेरी कोई दुश्मनी है। सज्जन अपना पहला जरूर रहा, ठीक है। रही कोई इहदे कोई बच्चियां दी कोई लोकेशनां दी गल, इह साबित करके दसे कि इहदे हाँ बच्चियां दी लोकेशन मैं दित्ती है किसे नूं। दूजी गल, ये दसे कि मैनूं कदे इहने अपने बच्चे मिलाए आ, कदे मैनूं पता है इहदे बच्चे कौन आ, इहदी घरवाली कौन आ, ठीक है। मैनूं इहनां नाल की लेना देना इहदे, ये जो मर्जी करे, जिदा मर्जी करे। पिछली दिन तुसीं देखिया ही है, जो जो काम करदा पिया, ये मतलब एक जिदा बंदे दा दिमागी संतुलन विगड़िया हुंदा, उदां ही बस इदां ही नाम लई जाणा, जिदा मर्जी जो मन च आया वो करी जाणा, ठीक है। नहीं, तुसीं इहनूं बच्चे दी मतलब लोकेशन किसे नहीं चीज़ दित्ती। कोई साबित करे कि हाँ मैं कद लई इहदे बच्चियां दी, क्यों कौन है इहदे बच्चे? भगत सिंह दुआबी पहले नंबर ते कौन आ? जे एडा सच्चा है तो दुनिया नूं अपना झूठा ना क्यों दसदा, हाँ ठीक है। मान लो अमृतपाल दे खिलाफ कोई भी नहीं, एक मिनट गलबात गल क्लियर करदा, करो, इहदा नां की है? इहदा भगत भाजी सिंह नाम दुआबी है भी है, आईडी विक्रमजीत भी भगत सिंह। सिंह दुआबी है। हैं? ये सारा भाजी फेक आ, हाँ जदों गल्लां फेक, कम फेक, नाम भी फेक, ठीक है। हुण मैं हरमनजीत सिंह बाजवा, मेरा हर चीज हाँ ते इक्को ही नाम आ, ठीक है। ये विक्रमजीत सिंह इहदा असली नाम आ, ये भगत सिंह दुआबी इहने सिर्फ इस करके रखिया कि इस चीज का कोई मतलब सबूत ही ना मिल सके कि कौन है बंदा। कोई बंदा समण पे जुए दिया करतूतां करके कुछ भी करूँ, वो भगत सिंह दुआबी ने करूंगा, इहदे नाल दी कोई आईडी नहीं, कुछ नहीं। ओहो, अच्छा ये गल हाँ कंफर्म है, भाजी, तुसीं जुम्मेवारी नाल गल कह रहे हो? मैं चंगी तरह जानदा, ये जिहड़ा जिहड़ा फेक नाम भगत सिंह दुआबी आ, हाँ ये बंदा सरूप सिंह दा बनाया होया, ठीक है। बाबा सरूप सरूप सिंह सिंह ही, चंडीगढ़ वाले का? हाँ बिल्कुल भाजी, उदों ही प्लांटेड आ, ठीक यार है। तुहाडी अज बाबा सरूप सिंह नाल नहीं बनदी हर गल, उहनां ते भी ना सट्टी चलो। मैं कहना भी मुद्दे दी गल जो सच्चाई है वो पेश भाजी करो ना। मुद्दे की गल ही इहो ही आ, हाँ मुद्दे की गल ही इहो ही आ, ठीक है। इहनूं इहदियां पोस्टां इहदियां चैक कर लो, सारियां चीज़ां मतलब सिर्फ जिथे यार, हुण देखो भाजी दे इन्ना खिलाफ बोलदा पिया भाई अमृतपाल सिंह दे, ठीक है। हुण देखो भाई अमृतपाल सिंह ने किन्ने ज़्यादा अमृत छका ते, ठीक है। यूथ आप घूम घूम के आ रहा उधर, ठीक है, यूथ नूं मगर लाउणा बड़ा औखा। अज दी डेट च देखो फतेहगढ़ साहब उन्हें जदों प्रोग्राम कीता ही थोड़े दिन पहलां, ते उत्थे सिर्फ और सिर्फ यूथ ही 99%, जी बुजुर्ग भी नहीं हैगे। ते ओहो जे बंदे ते उंगलां चुकनियां किड्डी माड़ी गल आ, फिर जिहदा दिल करदा ओहदा ही नां ला देना। मैं किसे दी बच्चे दीआं लोकेशनां क्यों कढाउणियां, मैनूं मतलब ही की ओहदे नाल लोकेशनां नाल। पर अपना अपना जिहड़ा इखलाक है ना, इखलाक यह है भी असीं दुश्मन दे बच्चियां नूं भी अपने बच्चे जानीए। पर ये जे गुरु दुश्मन नानक है ही दे नहीं घर मेरा, दा सिद्धांत है पर बेटी को बेटी जाना, मैं कहना जे दुश्मन भी होवे यार दुश्मन विचारक है ही नहीं, मान लो, एक मिनट मान लो तुसीं अमृतपाल सिंह दे सपोर्टर हो, है ना, मैं भी अमृतपाल सिंह दे चंगे हर गल दी समर्थन करदा वा, मेरा सिद्धा फंडा हाँ जिहा है, जी, जिद्दन मैनूं कोई गलत लगदा यार मैं गलत बोलदा वा, है ना। लोग कह दिंदे बिल्कुल महू दा नहीं भी की बोलेंगे। स्टैंड है, मैं कई बार कहना होना यार मैं अन्ना भगत नहीं हाँ, मैं किसी का भी अन्ना भगत नहीं हाँ। जिवें पार्टियां दे विच आपां कह दिंदे ना आ फलाने दा भगत है, इसे प्रकार धर्म दी दुनिया दे विच भी यार भगत बने खड़े ने। मैं स्पष्ट कहना जिथे गलत है मैं गलत कहना, जिथे सही है मैं सही कहना वा। पर जे बिल्कुल किसी दी बिल्कुल, मान लो अमृतपाल सिंह नाल नहीं बनती या अमृतपाल सिंह दे कम्मां नूं मानता नहीं दिंदा यार, ओहदा ये थोड़ा मतलब है भी ओहदे दसण मुताबिक भगत सिंह दुआबी दे कहिंदा मेरे बच्चियां दीआं लोकेशनां तक इहनां लोकां ने कढ़ाइयां ने, ते नाम तुहाडा विचों ने मेरे को लिया आ, है ना। पर जे जी तुसीं इहदा मैं पुराने तुहानूं दस्सिया सज्जन कि इहदा सी ते फिर दिमागी ओहदे बच्चे संतुलन भी तो बिगड़ तुहाडे चुके। भतीजे ने यार।
ਉਹ ਭਾਅ ਜੀ ਬਿਲਕੁਲ ਸਾਨੂੰ, ਮੈਨੂੰ ਤੇ ਪਹਿਲਾ ਨੰਬਰ ਉਹਦੇ ਬੱਚਿਆਂ ਦਾ ਪਤਾ ਨਹੀਂ, ਉਹਦੇ ਕਿੰਨੇ ਬੱਚੇ ਆ, ਕੀ ਹਿਸਾਬ ਕਿਤਾਬ ਆ, ਠੀਕ ਹੈ, ਨਾ ਮੇਰਾ ਉਹਦੇ ਨਾਲ ਕੋਈ ਏਦਾਂ ਦਾ ਕੋਈ ਲੈਣਾ ਦੇਣਾ, ਬੱਚਿਆਂ ਦੀ ਲੋਕੇਸ਼ਨ ਆ, ਕਿਉਂ ਮਤਲਬ ਕਾਰਨ ਕੀ ਉਹਦਾ, ਕਿਉਂ ਕਰਾਂਗਾ ਜੀ, ਮੇਰਾ ਦੁਸ਼ਮਣ ਥੋੜੀ ਆ, ਠੀਕ ਹੈ, ਇਹਦੇ ਨਾਲ ਤੇ ਸਿਰਫ ਭਾਅ ਜੀ ਇੰਨਾ ਕੁ ਵਿਵਾਦ ਸੀ, ਇਹਨੇ ਸਰੂਪੇ ਦੇ ਮੁੰਡੇ ਮਣੀ ਦੀ ਇੱਕ ਇੰਟਰਵਿਊ ਕੀਤੀ ਸੀ, ਠੀਕ ਹੈ, ਅੱਛਾ, ਇਹਨੇ ਇੰਟਰਵਿਊ ਕੀਤੀ ਤੇ ਉਹਦੇ ਚ ਨਾ ਇਹਨੇ ਬਾਰ ਬਾਰ ਕਿਹਾ ਕਿ ਆ ਭਰਾ ਮੇਰੇ ਨਾਲ ਬਹਿ, ਆ ਭਰਾ ਮੇਰੇ ਨਾਲ ਬਹਿ ਗੱਲ ਕਰ, ਜਦੋਂ ਉਹਨੇ ਲਾਇਆ ਸੀ ਤੁਹਾਡੇ ਤੇ ਦੋਸ਼, ਇਹਨੇ ਮੇਰੇ ਤੇ ਗੋਲੀ ਚਲਵਾਈ ਹੈ, ਹਾਂ, ਜਦੋਂ ਇਹਨੇ ਮੇਰੇ ਤੇ ਗੋਲੀਆਂ ਚਲਾਈਆਂ, ਅੱਛਾ, ਹੁਣ ਭਾਜੀ ਮੰਨ ਲਓ ਤੁਸੀਂ ਮੈਨੂੰ ਬਾਰ ਬਾਰ ਲਲਕਾਰ ਰਹੇ ਹੋ ਕਿ ਆ ਭਰਾ ਮੇਰੇ ਨਾਲ ਬਹਿ ਇੰਟਰਵਿਊ ਕਰ, ਤੇ ਤੁਹਾਡਾ ਫਰਜ਼ ਬਣਦਾ ਨਾ ਅਗਲਾ ਪੱਖ ਮੇਰਾ ਵੀ ਸੁਣਨ ਦਾ, ਹਨਾ, ਇਹ ਜਿਹੜਾ ਮਹਾਂਪੁਰਸ਼ ਭਗਤ ਸਿੰਘ ਦੁਆਬੀ ਹੈ, ਇਹਨੇ ਮੈਨੂੰ ਵੀਡੀਓ ਚ ਬਾਰ ਬਾਰ ਲਲਕਾਰਿਆ ਕਿ ਆ ਵੀਰ ਮੇਰੇ ਨਾਲ ਬਹਿ ਇੰਟਰਵਿਊ ਕਰ, ਭਾਜੀ ਮੈਂ ਇਹਨੂੰ 3600 ਫੋਨ ਕਰ ਲਏ, ਮੇਰੇ ਕੋਲ ਕਾਲ ਰਿਕਾਰਡਿੰਗਾਂ ਪਈਆਂ, ਇਹਨੇ ਪਹਿਲਾਂ ਮੈਨੂੰ ਕਿਹਾ ਕਿ ਮੇਰਾ ਦਫ਼ਤਰ ਸ਼ਿਫਟ ਹੋਣ ਵਾਲਾ, ਠੀਕ ਹੈ, ਉਹ ਦਫ਼ਤਰ ਸ਼ਿਫਟ ਬੜੇ ਮਹੀਨੇ ਹੁੰਦਾ ਰਿਹਾ, ਫਿਰ ਵਨ ਸੋਨੇ ਬਹਾਨੇ ਕਿ ਜੇ ਤੂੰ ਮੈਨੂੰ ਕਹਿ ਰਿਹਾ ਪੱਖ ਸੁਣਨ ਨੂੰ ਕਿ ਤੂੰ ਆਪਣਾ ਪੱਖ ਰੱਖ ਤੇ ਮੇਰਾ ਸੁਣਨਾ ਪੱਖ, ਠੀਕ ਹੈ, ਗੱਲ ਤੇ ਸਿਰਫ ਇੰਨੀ ਕੀ ਸੀ, ਇਹਨੇ ਮੈਨੂੰ ਪੱਖ ਮਤਲਬ ਮੇਰਾ ਪੱਖ ਨਹੀਂ ਸੁਣਿਆ, ਮੇਰੀ ਇੰਟਰਵਿਊ ਨੀ ਕੀਤੀ, ਠੀਕ ਹੈ, ਬਾਅਦ ਚ ਲਾਸਟ ਤੇ ਨੇ ਕੀ ਕਿਹਾ ਕਿ ਨਹੀਂ ਨਹੀਂ ਮੈਂ ਤੁਹਾਡੇ ਮੁੱਦੇ ਚ ਨੀ ਪੈਣਾ, ਜੇ ਤੂੰ ਮੇਰੇ ਮੁੱਦੇ ਚ ਨੀ ਪੈਣਾ ਤੂੰ ਮੇਰੇ ਖਿਲਾਫ਼ ਬੋਲਿਆ ਕਿੱਦਾਂ ਸੋਸ਼ਲ ਮੀਡੀਆ ਤੇ, ਬਾਰ ਬਾਰ ਤੂੰ ਇੰਨੀ ਗੱਲ ਕਿੱਦਾਂ ਕਹੀ, ਠੀਕ ਹੈ, ਜੇ ਹਰਮਨ ਬਾਜਵਾ ਗਲਤ ਆ ਸਾਹਮਣੇ ਬਹਿ ਕੇ ਗੱਲ ਕਰ ਤੂੰ, ਠੀਕ ਹੈ ਨਾ, ਮੇਰੇ ਖਿਲਾਫ਼ ਕੁਛ ਵੀ ਹੈਗਾ ਤੂੰ ਜਿਹੜੇ ਮਰਜ਼ੀ ਮੇਰੇ ਤੇ ਐਲੀਗੇਸ਼ਨ ਲਾ, ਤੂੰ ਮੇਰੇ ਸਾਹਮਣੇ ਬਹਿ ਕੇ ਲਾ, ਮੈਂ ਤੈਨੂੰ ਹਰ ਚੀਜ਼ ਦਾ ਜਵਾਬ ਦਵਾਂ, ਠੀਕ ਹੈ, ਇਹ ਤੇ ਏਦਾਂ ਹੀ ਬਸ ਜੋ ਤੁੱਕਾ ਆਇਆ ਬੋਲੀ ਜਾਣਾ, ਬਸ ਸਿਰਫ ਆਪਣੇ ਆਪ ਨੂੰ ਪ੍ਰਮੋਟ ਕਰਨ ਦੇ ਚੱਕਰ ਚ, ਇਹਨਾਂ ਨੇ ਕਿਹਾ ਸੀ ਵੀ ਬੈ, ਪਰ ਜਦੋਂ ਤੁਸੀਂ ਫੋਨ ਕੀਤਾ ਕੀ ਗੱਲ, ਇਹਨਾਂ ਨੂੰ ਕੋਈ ਬੈਠਣ ਦਾ ਪ੍ਰੋਗਰਾਮ ਨਹੀਂ ਬਣਾਇਆ ਗਿਆ, ਭਾਜੀ ਮਤਲਬ ਹੀ ਕੋਈ ਨੀ, ਮੈਂ ਕਿਹਾ ਵੀਰ ਮੇਰੇ ਘਰ ਆ ਜਾ, ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਮੈਂ ਕਿਹਾ ਵੀਰ ਮੇਰੇ ਘਰ ਆ ਜਾ, ਬਹਿ ਕੇ ਕਰ ਲੈਂਦੇ ਹਾਂ ਗੱਲਬਾਤ, ਮੇਰੀ ਇੰਟਰਵਿਊ ਕਰ, ਮੈਂ ਤੈਨੂੰ ਹਰ ਚੀਜ਼ ਦਾ ਜਵਾਬ ਦਊਂਗਾ, ਜਿਹੜੀਆਂ ਤੂੰ FIR ਚੁੱਕੀ ਫਿਰਦਾ ਨਾ, ਜਿਹੜੀ ਦਰਖਾਸਤ ਚੁੱਕੀ ਫਿਰਦਾ, ਮੈਂ ਤੈਨੂੰ ਉਹਦਾ ਅਗਲਾ ਪੱਖ ਵੀ ਦੱਸਾਂਗਾ, ਠੀਕ ਹੈ, ਉਹਨੇ ਇਹ ਵੀ ਇਹਦੇ ਚ ਕਿਹਾ ਸੀ ਕਿ ਇਹਦੇ ਖਿਲਾਫ਼ ਜੀ ਹੁਸ਼ਿਆਰਪੁਰ ਦੇ ਵਿੱਚ FIR ਦਰਜ ਹੋਈ ਹੈ, ਭਾਜੀ ਮੇਰੇ ਖਿਲਾਫ਼ ਕੋਈ FIR ਦਰਜ ਨਹੀਂ, ਠੀਕ ਹੈ, ਕੁਛ ਨਹੀਂ ਹੈਗਾ, ਇਹ ਸਿਰਫ ਇਹਨਾਂ ਨੇ ਹਊਆ ਬਣਾਉਂਦੇ ਅਗਲੇ ਬੰਦੇ ਨੂੰ ਬਦਨਾਮ ਕਰਨ ਦਾ, ਇਹ ਗੱਲਾਂ ਇਹਨੇ ਕਹੀਆਂ ਇੰਟਰਵਿਊ ਆਪਣੀ ਚ, ਜਦੋਂ ਮੈਂ ਮੇਰਾ ਪੱਖ ਵੀ ਤੇ ਸੁਣੋ ਨਾ, ਠੀਕ ਹੈ, ਉਹ ਇਹਨੇ ਸੁਣਿਆ ਨੀ, ਸਿਰਫ ਇੰਨੀ ਗੱਲ ਸੀ, ਬਸ ਸ਼ੁਰੂਆਤ ਵਿੱਚ ਕਿਵੇਂ ਹੋਇਆ ਸੀ, ਸ਼ੁਰੂਆਤ ਭਾਜੀ ਕਿਤੇ ਨਾ ਕਿਤੇ ਗੁੱਸਾ ਨਾ ਕਰਿਆ ਜੀ, ਮੇਰੇ ਖਿਆਲ ਦੇ ਵਿੱਚ ਤੁਸੀਂ ਉਸ ਵੇਲੇ ਬਾਬੇ ਦੇ ਚੇਲੇ ਹੁੰਦੇ ਸੀ ਸ਼ਾਇਦ, ਮੈਂ ਸਰੂਪ ਸਿੰਘ ਦਾ ਕਦੇ ਵੀ ਚੇਲਾ ਨੀ ਰਿਹਾ, ਨਾ ਮੈਂ ਨਾ ਮੇਰਾ ਪਰਿਵਾਰ, ਅਸੀਂ ਸਿਰਫ ਉਹਦੇ ਕੋਲ ਇੱਕ ਕਮਰਾ ਰੈਂਟ ਤੇ ਲਿਆ ਸੀ ਤੇ ਉਹਦੀ ਸਪੋਰਟ ਕਰਦੇ ਰਹੇ ਸੀ, ਠੀਕ ਹੈ, ਚੇਲੇ ਨਹੀਂ, ਇਸ ਬੰਦੇ ਨੂੰ ਕਦੇ ਮੱਥਾ ਨਹੀਂ ਟੇਕਿਆ, ਠੀਕ ਹੈ, ਸਪੋਰਟ ਕਰਦੇ ਰਹੇ ਸੀ, ਉਹਨਾਂ ਦਿਨਾਂ ਚ ਸਾਡਾ ਮੇਲ ਮਿਲਾਪ ਹੁੰਦਾ ਭਗਤ ਸਿੰਘ ਦੁਆਬੀ ਨਾਲ, ਫਿਰ ਇਹਦਾ ਬਾਬਿਆਂ ਨਾਲ ਹੋ ਜਾਂਦਾ ਤੇ ਬਸ ਫਿਰ ਇਹਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਬਾਬਿਆਂ ਨੂੰ ਪ੍ਰਮੋਟ ਕਰਨ ਦੀ, ਠੀਕ ਹੈ, ਉਹ ਇਹਨੂੰ ਪਤਾ ਹੀ ਹੈ ਸਾਰਾ, ਤੇ ਫਿਰ ਇਹ ਸਾਰਾ ਸਿਸਟਮ ਉੱਥੋਂ ਚੱਲਦਾ, ਫਿਰ ਬਾਬੇ ਵੱਲੋਂ ਇਹਨੂੰ ਸਮਾਨ ਸਮੂਨ ਵੀ ਲੈ ਕੇ ਦਿੱਤਾ ਜਾਂਦਾ, ਫਿਰ ਇਹ ਬੰਦੇ ਵੀ ਰੱਖਦੇ ਆ ਆਪਣੀਆਂ ਆਈਡੀਆਂ ਪ੍ਰਮੋਟ ਕਰਨ ਲਈ, ਫਿਰ ਫੇਕ ਆਈਡੀਆਂ ਬਣਾਉਣ ਲਈ, ਇਹ ਸਾਰੇ ਕੰਮ ਵਾਸਤੇ ਹੀ ਮਤਲਬ ਇਹ ਬੰਦਾ ਜਿਹੜਾ ਉਹ ਸਰੂਪ ਸਿੰਘ ਨਾਲ ਅਟੈਚ ਹੁੰਦਾ, ਹੁਣ ਅੱਜ ਵੀ ਭਾਜੀ ਦੇਖੋ ਇਹਦੇ ਨਾਲ ਪੂਰਾ ਦਾ ਪੂਰਾ ਅਟੈਚ ਆ, ਠੀਕ ਹੈ, ਜੇ ਜੇ ਭਾਜੀ ਇਹ ਬੜੀ ਧਰਮ ਦੀ ਗੱਲ ਕਰਦਾ ਹਨਾ, ਸਿੱਖੀ ਨੂੰ ਬਚਾਉਣ ਦੀ ਗੱਲ ਕਰਦਾ, ਜਿਹਨੂੰ ਇੰਨਾ ਡਰ ਮਤਲਬ ਖਤਰਾ ਮਹਿਸੂਸ ਹੁੰਦਾ, ਤੇ ਭਾਜੀ ਇਹਦੇ ਲਾਗੇ ਹੀ ਗੁਰਦੁਆਰਾ ਸੰਤਸਰ ਸਾਹਿਬ ਸਰੂਪੇ ਦਾ ਗੁਰਦੁਆਰਾ, 24 ਤਰੀਕ ਨੂੰ ਉੱਥੇ ਕ੍ਰਿਸਮਸ ਡੇ ਮਨਾਇਆ ਗਿਆ, ਉੱਥੇ ਕਿਉਂ ਨੀ ਗਿਆ, ਉਹ ਕਿਉਂ ਨੀ ਖਬਰ ਲਾਈ ਇਹਨੇ, ਕਿਉਂਕਿ ਉਹ ਇਹਦਾ ਫਿਰ ਸਗਾ ਲੱਗਦਾ ਸੀ ਨਾ ਸਰੂਪਾ, ਤਾਂ ਕਰਕੇ ਉਹਦੀ ਖਬਰ ਨੀ ਲਾਈ, ਓਹੋ ਅੱਛਾ, ਤੇ ਹੋਰ ਬਸ ਲੋਕੇਸ਼ਨਾਂ ਦੀ ਕਿੱਦਾਂ, ਇਹ ਕਿੱਦਾਂ ਸਾਹਿਬ ਕਹਿ ਸਕਦਾ ਕਿ ਮੈਂ ਲੋਕੇਸ਼ਨਾਂ ਕਢਾਈਆਂ ਜਾਂ ਮੇਰੇ ਦਿਨਾਂ ਦੇ ਵਿੱਚ ਗੁਰਦੁਆਰੇ ਦੇ ਵਿੱਚ ਕ੍ਰਿਸਮਸ ਮਨਾਈ ਗਈ ਹੈ, ਬਿਲਕੁਲ ਭਾਜੀ, ਸ਼ਹੀਦੀ ਦਿਨਾਂ ਦੇ ਵਿੱਚ 24 ਤਰੀਕ ਨੂੰ 24 ਦਸੰਬਰ ਨੂੰ ਉੱਥੇ ਕ੍ਰਿਸਮਸ ਡੇ ਮਨਾਇਆ ਗਿਆ, ਭੰਗੜੇ ਪਾਏ ਗਏ DJ ਨਾਲ, ਕੋਲ ਪ੍ਰੂਫ ਹੈ ਨੇ ਜਿਹੜੀ ਗੱਲ ਕਰ ਰਹੇ ਹੋ, ਵੀਡੀਓ ਪਈਆਂ ਭਾਜੀ ਮੇਰੇ ਕੋਲ, ਓਕੇ ਠੀਕ ਹੈ, ਇਸ ਮੁੱਦੇ ਦੇ ਬਾਅਦ ਵਿੱਚ ਇੰਟਰਵਿਊ ਕਰਦੇ ਆ, ਤੇ ਮੈਂ ਚਾਹੁੰਦਾ ਵੀ ਆਹ ਮੁੱਦਾ ਜਿਹੜਾ ਕਲੀਅਰ ਕੀਤਾ ਜਾਵੇ, ਹੁਣ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਮੈਂ 3600 ਫੋਨ ਕੀਤਾ ਮੇਰਾ ਪੱਖ ਨਹੀਂ ਸੁਣਿਆ, ਪਿਛਲੇ ਦਿਨਾਂ ਵਿੱਚ ਮੇਰੀ ਹੋਈ ਸੀ ਭਗਤ ਸਿੰਘ ਦੁਆਬੀ ਨਾਲ ਗੱਲ, ਉਹ ਇਹ ਗੱਲ ਕਹਿ ਰਿਹਾ ਸੀ, ਉਹ ਕਹਿੰਦਾ ਵੀ ਇਸ ਬੰਦੇ ਨੇ ਮੇਰੇ ਬੱਚਿਆਂ ਦੀ ਲੋਕੇਸ਼ਨ ਭੇਜੀ ਹੈ, ਨੰਬਰ 2 ਦੂਸਰੀ ਜਿਹੜੀ ਗੱਲ ਉਹਨੇ ਕੀਤੀ ਆ, ਉਹ ਕਹਿੰਦਾ ਕਿ ਇਹਦੇ ਵਿੱਚ ਇੱਕ ਹੋਰ ਗੱਲ ਬੜੀ ਹੈਰਾਨ ਕਰ ਦੇਣ ਵਾਲੀ ਹੈ, ਉਹ ਕਹਿੰਦੇ ਕਿ ਇਹ ਮੇਰੇ ਨਾਲ ਬੈਠੇ, ਮੈਂ ਕਿਹਾ ਜੀ ਮੈਂ ਯਤਨ ਕਰਾਂ ਜੇ ਤੁਸੀਂ ਕਹੋ ਤੇ ਦੋਵਾਂ ਦੀ ਡਿਬੇਟ ਕਰਾਂਗੇ, ਬੈਠੇਗਾ ਨੀ ਭੱਜੇਗਾ, ਮੈਂ ਭਾਜੀ ਭੱਜਣ ਵਾਲਾ ਤਾਂ ਹੈ ਹੀ ਨਹੀਂ, ਅਸੀਂ ਕਿਉਂ ਭੱਜਣਾ, ਤੁਸੀਂ ਡਿਬੇਟ ਲਈ ਤਿਆਰ ਹੋ ਜੇ ਮੈਂ ਦੋਵਾਂ ਨੂੰ ਬਿਠਾ ਦਿਆਂ, ਬਿਲਕੁਲ ਭਾਜੀ ਹੁਣੇ ਹੀ ਚੁੱਕੋ ਡਿਬੇਟ, ਪਰ ਉਹਦੇ ਵਿੱਚ ਮੇਰੀ ਇੱਕ ਬੇਨਤੀ ਹੈ, ਉਹਦੇ ਵਿੱਚ ਇੱਕ ਤੇ ਭਾਸ਼ਾ ਸਭਿਅਕ ਹੋਵੇਗੀ,
ਠੀਕ ਹੈ ਜੀ, ਕੋਈ ਕਿਸੇ ਨੂੰ ਮਾੜਾ ਨਹੀਂ ਬੋਲੇਗਾ, ਉਹਦੀ ਜ਼ਿੰਮੇਵਾਰੀ ਮੇਰੀ ਹੋਵੇਗੀ। ਔਰ ਜੇ ਮੈਂ ਆਪਣੇ ਸਟੂਡੀਓ ਦੇ ਵਿੱਚ ਵੀ ਸੱਦਾ ਦੇਣਾ ਵਾ ਤੁਸੀਂ ਆਉਂਦੇ ਹੋ ਆਉਂਦੇ ਹੋ, ਕੋਈ ਵੀ ਇਹਦੀ ਗੁੰਡਾਗਰਦੀ ਉੱਥੇ ਕਰੇਗਾ, ਇਹ ਚੀਜ਼ਾਂ ਨਹੀਂ ਕਰਨਗੇ। ਨਾ ਗੁੰਡਾਗਰਦੀ ਵਾਲੀ ਤੁਸੀਂ ਭਾਜੀ ਆਪਣਾ ਮਤਲਬ ਹੀ ਕੋਈ ਵਿਚਾਰ ਕੱਪ ਦਾ ਪੱਖ ਰੱਖ ਸਕਦੇ ਹੋ, ਪਰ ਜੇ ਕੋਈ ਕਹੇ ਵੀ ਤੁਸੀਂ ਕਹੋ ਵੀ ਉਹਨਾਂ ਤੇ ਹਮਲਾ ਕਰਾਂ ਜਾਂ ਉਹ ਕਹਿਣ ਤੁਹਾਡੇ ਤੇ ਕਰਾਂ, ਇਹ ਚੀਜ਼ਾਂ ਬਰਦਾਸ਼ਤ ਨਹੀਂ ਭਾਜੀ। ਇਹਦੇ ਨਾਲ ਇਹਦੇ ਨਾਲ ਕੋਈ ਦੁਸ਼ਮਣੀ ਨਹੀਂ, ਇਹ ਤੇ ਸਿਰਫ ਸਰੂਪ ਸਿੰਘ ਦਾ ਪਾਲਿਆ ਹੋਇਆ, ਇਹਦੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ। ਮੈਂ ਤੁਹਾਨੂੰ ਪਤਾ ਕਿ ਮੇਰਾ ਜੋ ਹਿਸਾਬ ਕਿਤਾਬ ਜੋ ਲੈਣ ਦੇਣ ਸਿਰਫ ਤੇ ਸਿਰਫ ਸਰੂਪ ਸਿੰਘ ਨਾਲ, ਠੀਕ ਹੈ। ਇਹਦੇ ਨਾਲ ਗੱਲ ਸਿਰਫ ਇੰਟਰਵਿਊ ਦੀ ਹੋਈ ਸੀ, ਉਹ ਇਹਨੇ ਕੀਤੀ ਨਹੀਂ। ਉਹਦੇ ਤੋਂ ਆਪ ਦੌੜਿਆ, ਮੈਂ ਥੋੜੀ ਦੌੜਿਆ, ਮੈਂ ਤਾਂ ਕਹਿੰਦਾ ਹੀ ਨਹੀਂ। ਮੈਨੂੰ ਤਾਂ ਭਾਜੀ ਜਦੋਂ ਮਰਜ਼ੀ ਸਟੂਡੀਓ ਬੁਲਾ ਲਓ ਆਪਣੇ, ਓਕੇ, 1 ਤਰੀਕ ਤੋਂ ਬਾਅਦ ਜਦੋਂ ਦਾ ਮਰਜ਼ੀ ਟਾਈਮ ਰੱਖ ਲਓ, ਮੈਂ ਤਿਆਰ ਹਾਂ। ਚਲੋ ਠੀਕ ਹੈ ਜੀ, ਮੈਂ ਉਧਰ ਵੀ ਟਾਈਮ ਲੈ ਕੇ, ਤੇ ਮੈਂ ਚਾਹੁੰਦਾ ਕਿ ਜਿਹੜਾ ਤੁਹਾਡਾ ਆਪਸੀ ਹੈ ਵਿਵਾਦ ਇਹ ਨਿਬੜੇ। ਭਾਜੀ ਵਿਵਾਦ ਤੇ ਹੈ ਹੀ ਕੋਈ ਨਹੀਂ, ਮੰਨ ਲਓ ਜੇ ਨਹੀਂ ਭੇਜੀ ਲੋਕੇਸ਼ਨ ਤੇ ਫਿਰ ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਇਆ, ਮਾੜੀ ਗੱਲ ਹੈ। ਪਰ ਜੇ ਤੁਹਾਡੇ ਵੱਲੋਂ ਕਿਤੇ ਬੱਚਿਆਂ ਦੀ ਲੋਕੇਸ਼ਨ ਭੇਜੀ ਗਈ ਤੇ ਇਹਨੂੰ ਮੈਂ ਬਹੁਤ ਘਟੀਆ ਕਰਤੂਤ ਮੈਂ ਕਿਹਾ ਭਾਜੀ 100 ਜੁੱਤੀ ਮਾਰ ਦਿਓ, ਠੀਕ ਹੈ। ਇਹ ਭਾਜੀ ਸਿਰਫ ਇਹਦੀਆਂ ਆਪਣੀਆਂ ਮਨਘੜਤ ਕਹਾਣੀਆਂ ਨੇ, ਏਦਾਂ ਦੀ ਕੋਈ ਗੱਲ ਨਹੀਂ। ਇਹਨੇ ਉਸ ਜਿਹੜੀ ਵੀ ਕੋਈ ਦੱਸਦਾ ਉਹਦੇ ਤੋਂ ਬਾਅਦ ਇਹਨੇ ਮੈਨੂੰ ਚੈਟਾਂ ਵੀ ਬੜੀਆਂ ਕੀਤੀਆਂ, ਮੈਨੂੰ ਮੈਸੇਜ ਕੀਤੇ, ਠੀਕ ਹੈ, ਤੂੰ ਐਂ ਕਰਤਾ, ਤੂੰ ਜਿਉਂ ਕਰਤਾ, ਠੀਕ ਹੈ। ਉਹਦਾ ਜਵਾਬ ਮੈਂ ਇਹਦੀ ਇਹ ਗੱਲ ਦਾ ਦਿੱਤਾ ਕਿ ਭਾਈ ਸਾਹਿਬ ਮੈਨੂੰ ਉਸ ਗੱਲ ਨਾਲ ਕੋਈ ਲੈਣਾ ਦੇਣਾ, ਤੂੰ ਇਹ ਦੱਸ ਇੰਨੇ ਚਿਰਾਂ ਬਾਅਦ ਮੈਸੇਜ ਦਾ ਰਿਪਲਾਈ ਕਰਨ ਡਿਆ, ਤੂੰ ਇੰਟਰਵਿਊ ਕਿਉਂ ਨਹੀਂ ਕੀਤੀ, ਠੀਕ ਹੈ। ਗੱਲ ਇਹ ਕੀਤੀ ਇਹਨੇ ਬਥੇਰੀਆਂ, ਤੂੰ ਮੈਨੂੰ ਮਾਰ ਦੋ, ਮੇਰੇ ਬੱਚਿਆਂ ਨੂੰ ਮਾਰ ਦੋ, ਮੈਨੂੰ ਇੱਦਾਂ ਕਰ ਦੋ, ਜਿੱਦਾਂ ਬੰਦਾ ਹਿੱਲ ਨਹੀਂ ਗਿਆ ਹੁੰਦਾ, ਓਕੇ, ਠੀਕ ਹੈ। ਇਹ ਚੈਟ ਦੇ ਵਿੱਚ ਇਹ ਗੱਲਾਂ ਕਰੀ ਜਾਏ, ਠੀਕ ਹੈ, ਇਹ ਗੱਲਾਂ ਨਾਲ ਮੇਰਾ ਕੋਈ ਲੈਣ ਦੇਣ ਨਹੀਂ। ਜਦੋਂ ਇਹਨੇ ਮੈਸੇਜ ਵੀ ਕੀਤੇ, ਮੈਨੂੰ ਇਹੀ ਗੱਲ ਕਹੀ, ਮੈਂ ਕਿਹਾ ਵੀਰ ਮੈਨੂੰ ਗੱਲ ਇਹ ਕਰ ਕਿ ਤੂੰ ਮੈਨੂੰ ਲਲਕਾਰ ਆ, ਤੂੰ ਬਾਰ ਬਾਰ ਕਿਹਾ ਕਿ ਮੇਰੇ ਨਾਲ ਇੰਟਰਵਿਊ ਕਰ, ਇੰਟਰਵਿਊ ਕਰ। ਜੇ ਤੂੰ ਐਡਾ ਤੇਰੇ 'ਚ ਜ਼ੁਰਤ ਸੀ ਨਾ ਮੇਰੇ ਨਾਲ ਬਹਿ ਕੇ ਇੰਟਰਵਿਊ ਕਰਦਾ, ਮੈਨੂੰ ਸਵਾਲ ਪੁੱਛਦਾ, ਮੈਂ ਤੈਨੂੰ ਜਵਾਬ ਦਿੰਦਾ, ਤੂੰ ਮੇਰੇ 'ਤੇ ਜਿਹੜੇ ਮਰਜ਼ੀ ਐਲੀਗੇਸ਼ਨ ਲਾ, ਠੀਕ ਹੈ, ਮੈਂ ਤਾਂ ਜਵਾਬ ਦਊਂਗਾ, ਠੀਕ ਹੈ। ਪਰ ਪੁੱਛ ਪਬਲੀਕਲੀ ਕਰ ਇਹ ਚੀਜ਼ਾਂ, ਹਰਮਨ ਬਾਜਵੇ ਨੂੰ ਇੱਦਾਂ ਬਦਨਾਮ ਨਾ ਕਰ, ਠੀਕ ਹੈ, ਕਿ ਮੇਰੇ 'ਤੇ ਕੋਈ FIR ਦਰਜ ਨਹੀਂ ਹੈਗੀ, ਮੈਂ ਇੱਦਾਂ ਦਾ ਕੁਛ ਨਹੀਂ ਕੀਤਾ, ਮੈਂ ਕਿਸੇ ਨੂੰ ਕੋਈ ਧਮਕੀਆਂ ਨਹੀਂ ਦਿੱਤੀਆਂ, ਠੀਕ ਹੈ। ਉੱਥੇ ਵੀ ਆਪਣੀ ਵੀਡੀਓ 'ਚ ਵੀ ਭਾਜੀ ਫੇਕ ਉਹ ਚਲਾ ਰਿਹਾ ਸੀਗਾ ਆਡੀਓ, ਠੀਕ ਹੈ। ਗੱਲ ਮੇਰੀ ਕਿਸੇ ਨਾਲ ਹੋ ਰਹੀ ਹੈ, ਕਿਸੇ ਹੋਰ ਬੰਦੇ ਦੇ ਰਿਲੇਟਡ ਹੋ ਰਹੀ ਆ, ਤੇ ਇਹ ਕਹਿ ਰਿਹਾ ਦੇਖੋ ਜੀ ਬਾਬੇ ਸਰੂਪ ਸਿੰਘ ਨੂੰ ਗੋਲੀਆਂ ਮਾਰਨ ਦੀ ਧਮਕੀਆਂ ਦਿੱਤੀਆਂ, ਇਹ ਕਰਤਾ ਜੇ ਕਰਤਾ, ਠੀਕ ਹੈ। ਇਹਦੇ ਦਿਮਾਗ ਚੋਂ ਨਿਕਲੇ ਨਾ ਨਿਕਲੇ ਮੈਨੂੰ ਉਹਦੇ ਨਾਲ ਕੋਈ ਫਰਕ ਨੀ ਪੈਂਦਾ। ਮੈਂ ਤੁਹਾਨੂੰ ਦੱਸਿਆ ਨਾ ਕਿ ਇਹਨੂੰ ਅੰਬਰਸਰ ਪਾਗਲਖਾਨੇ ਦਾਖਲ ਕਰਾਉਣ ਦੀ ਲੋੜ ਆ, ਠੀਕ ਹੈ। ਮੈਨੂੰ ਉਹਦੇ ਨਾਲ ਕੋਈ ਲੈਣਾ ਦੇਣਾ, ਇਹ ਲਈ ਜਾਏ ਜਿੰਨਾ ਮਰਜ਼ੀ ਨਾ ਲਈ ਜਾਏ, ਜਦੋਂ ਮੈਂ ਕੁਛ ਕੀਤਾ ਹੀ ਨੀ ਤੇ ਮੈਨੂੰ ਕੋਈ ਪਰਵਾਹ ਨੀ। ਇਹਨੇ ਦਰਖਾਸਤ ਵੀ ਦਿੱਤੀ ਸੀ ਸਾਡੇ ਖਿਲਾਫ, ਠੀਕ ਹੈ। ਉਹਨਾਂ ਨੂੰ ਵੀ ਪਤਾ, ਥਾਣੇ ਵਾਲੇ ਦੇ ਇੱਕ ਵਾਰੀ ਸਾਨੂੰ ਫੋਨ ਤੱਕ ਨਹੀਂ ਆਇਆ, ਉਹਨਾਂ ਨੂੰ ਵੀ ਪਤਾ ਕਿ ਇਹ ਬੰਦਾ ਹਿੱਲਿਆ ਹੋਇਆ, ਇਹ ਦੇਰ ਰੌਲਾ ਪਾਈ ਜਾਂਦਾ। ਓਕੇ ਠੀਕ ਹੈ ਵੀਰਾ ਜੀ, ਮਿਹਰਬਾਨੀ, ਤੁਸੀਂ ਆਪਦਾ ਪੱਖ ਰੱਖਿਆ, ਪਰ ਮੈਂ ਤਾਂ ਜਾਣਨਾ ਚਾਹਿਆ ਕਿਉਂਕਿ ਮੈਨੂੰ ਥੋੜਾ ਜਿਹਾ ਲੱਗਿਆ ਵੀ ਬੱਚੇ ਤੁਹਾਡੇ ਆਪਸੀ ਗਿਲੇ ਸ਼ਿਕਵਿਆਂ ਦੇ ਵਿੱਚ ਨਹੀਂ ਆਉਣੇ ਚਾਹੀਦੇ। ਚਲੋ ਖੈਰ, ਜਲਦੀ ਤੁਹਾਡੇ ਨਾਲ ਫਿਰ ਦੁਬਾਰਾ ਗੱਲਬਾਤ ਕਰਾਂਗਾ। ਹਰਮਨ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਭਾਈ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।